ਮਲਿਕ ਸਾਹਿਬ ਮੈਂ ਨਾ ਬੰਬ ਨਿਕਲ ਗਈ ਜਨਾਬ, ਮੈਂ ਬੰਨ ਬੰਬ ਕਢਾ ਦਿੱਤੀ ਜਨਾਬ। ਇਹ ਹਲੇ ਨੱਜਿਆ ਨਹੀਂ, ਇਹਦੇ ਕੰਮ ਚੈੱਕ ਕਰ ਲਓ। ਤੋ ਮੀਆਂ ਸਾਹਿਬ ਕੋ ਮੁਬਾਰਕ ਦਿੱਤੇ ਹੈ। ਮੀਆਂ ਸਾਹਿਬ ਮੁਬਾਰਕ ਹੋ ਆਪਕੋ, ਮੁਬਾਰਕ ਹੋਵੇ ਜਨਾਬ। ਮੀਆਂ ਸਾਹਿਬ ਆਪਕੋ ਬਹੁਤ ਬਹੁਤ ਮੁਬਾਰਕ ਹੋ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮ ਅਲੈਕੁਮ ਬਾਬੂ ਕੇ ਲੋਗ, ਉਮੀਦ ਕਰਤਾ ਹੂੰ ਕਿ ਆਪ ਸਭ ਠੀਕ ਠਾਕ ਹੋਂਗੇ। ਔਰ ਮੇਰੀ ਦੁਆ ਹੈ ਕਿ ਅੱਲਾਹ ਪਾਕ ਹਮੇਸ਼ਾ ਆਪਕੋ ਅਪਨੇ ਮੁਸਲਮਾਨ ਮੇਂ ਰੱਖੇ। ਇਸੀ ਦੁਆ ਕੇ ਸਾਥ ਆਜ ਕੇ ਵਲੋਗ ਕਾ ਆਗਾਜ਼ ਕਰਤੇ ਹੈਂ। ਆਜ ਜੁਮਾ ਹੈ ਤੋ ਅਭੀ ਅਭੀ ਜੁਮਾ ਅਦਾ ਕਰਕੇ ਫ੍ਰੀ ਹੋਏ ਹੈ ਔਰ ਅਭੀ ਪਹੁੰਚਿਆ ਜੀ ਨਏ ਘਰ ਮੇਂ। ਆਜ ਆਪਕੋ ਪਤਾ ਹੈ ਕਿ ਵਲੋਗ ਕਾਫੀ ਦਿਨੋਂ ਬਾਅਦ ਇਸ ਘਰ ਮੇਂ ਸ਼ੂਟ ਹੋ ਰਹਾ ਹੈ। ਤੋ ਯੇ ਪਹਿਲੇ ਘਰ ਜੋ ਥਾ ਵੋ ਰੈਂਟ ਆਊਟ ਥਾ, ਅਬ ਜੋ ਹੈ ਵੋ ਫ੍ਰੀ ਹੋ ਚੁੱਕਾ ਹੈ। ਤੋ ਇਸ ਲਈ ਆਜ ਜੋ ਕਾਫੀ ਦਿਨੋਂ ਬਾਅਦ ਜੋ ਹੈ ਵੀਡੀਓ ਇਧਰ ਸੇ ਸ਼ੁਰੂ ਕਰ ਰਹਾ ਹੂੰ। ਤੋ ਯੇ ਹੈ ਕਿ ਆਜ ਜੁਮਾ ਥਾ ਮੇਰੀ ਤਰਫ ਸੇ ਆਪ ਸਭ ਕੋ ਜੁਮਾ ਬਹੁਤ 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 ਮੁਬਾਰਕ ਹੋ। ਔਰ ਆਜ ਕਾ ਜੁਮਾ ਹੈ ਵੋ ਕਾਫੀ ਠੰਡਾ ਥਾ, ਕਿਉਂਕਿ ਆਜ ਜੋ ਹੈ ਮੌਸਮ ਜੋ ਹੈ ਵੋ ਕਾਫੀ ਅੱਛਾ ਵੀ ਹੈ ਔਰ ਬੜਾ ਮਜ਼ੇਦਾਰ ਸਾ ਮੌਸਮ ਬਣਾ ਹੋਇਆ ਹੈ। ਨਾ ਜ਼ਿਆਦਾ ਸਰਦੀ ਹੈ ਔਰ ਨਾ ਹੀ ਗਰਮੀ, ਗਰਮੀ ਤਾਂ ਹੈ ਨਹੀਂ ਜਿਵੇਂ ਆਪਕੋ ਪਤਾ ਕਿ ਜਨਵਰੀ ਚੱਲ ਰਿਹਾ, ਜਨਵਰੀ ਤੋਂ ਗਰਮੀ ਹੋਤੀ ਨਹੀਂ ਹੈ। ਤੋ ਮੌਸਮ ਜੋ ਹੈ ਨਾ ਬੜੀ ਮਜ਼ੇਦਾਰ ਹੈ। ਕੱਪੜੇ ਮੈਂ ਅੱਜ ਮਾਸ਼ਾਅੱਲਾ ਨਵਾਂ ਸੂਟ ਪਹਿਨਿਆ, ਮੈਂ ਸੋਚਿਆ ਵੀ ਜੁਮਾ ਹੈ, ਜੁਮੇ ਵਾਲੇ ਦਿਨ ਜੋ ਹੈ ਨਾ ਉਹ ਕੱਪੜੇ ਅੱਛੇ ਅੱਛੇ ਪਹਿਨੇ ਜਾਏ। ਤੋ ਵੀ ਮੈਂ ਜਿਸ ਘਰ ਕਾ ਵਿਜ਼ਿਟ ਕਰਨੇ ਆਇਆ ਤਾਂ ਮੈਂ ਸੋਚਿਆ ਵੀ ਦੇਖਤੇ ਹੈ ਕਿ ਉਹ ਕਾਮ ਸ਼ਮ ਹੋਣੇ ਵਾਲਾ ਹੈ ਤਾਂ ਉਹ ਕਰਵਾ ਲੈਂਦੇ ਹਾਂ, ਤਾਂ ਕਿਉਂਕਿ ਆਗੇ ਜੋ ਹੈ ਉਹ ਰੈਂਟ ਆਊਟ ਕਰਨਾ ਹੈ ਮਕਾਨ। ਤੋ ਪਹਿਲੇ ਚੈੱਕ ਕਰ ਲੈਂਦੇ ਹਾਂ, ਲਾਈਟ ਜੋ ਹੈ ਉਹ ਬਿਲਕੁਲ ਚੱਲ ਰਹੀ ਹੈ ਔਰ ਇਹ ਦੋ ਬ੍ਰੇਕਰ ਜੋ ਹੈ ਇਹ ਨੀਚੇ ਇਸਕੋ ਉੱਪਰ ਕਰ ਲੈਂਦੇ ਹੈ, ਐਸੇ ਇਹ ਕਰ ਲਈਏ ਜੀ, ਉੱਪਰ ਇਸਕੋ ਬੰਦ ਕਰਦੇ ਹੈ ਔਰ ਸਾਰੀ ਲਾਈਟਾਂ ਵਗੈਰਾ ਚਲਾ ਕੇ ਦੇਖ ਲੈਂਦੇ ਹੈ ਕਿ ਚੱਲ ਰਹੀ ਹੈ ਕਿ ਨਹੀਂ। ਇਹ ਤਾਂ ਮਾਸ਼ਾਅੱਲਾ ਠੀਕ ਚੱਲ ਰਹੀ ਹੈ। ਔਰ ਇਹ ਕਮਰਾ ਵੀ ਓਪਨ ਕਰ ਲੈਂਦੇ ਹੈ, ਓਪਨ ਇਧਰ ਸਾਰੇ ਫੁੱਲ ਅੰਧੇਰਾ ਹੈ। ਤੋ ਇਹ ਵੀ ਓਨ ਕਰਦੇ ਹੈ, ਇਹ ਤਾਂ ਚੱਲ ਰਹੀ ਹੈ ਫਿਲਹਾਲ। ਔਰ ਤੀਨ, ਇੱਕ ਦੋ ਤੀਨ, ਮਤਲਬ ਤੀਨ ਚੱਲ ਰਹੀ ਹੈ ਔਰ ਦੋ ਜੋ ਹੈ ਉਹ ਮੇਰਾ ਖਿਆਲ ਹੈ ਖਰਾਬ ਹੋ ਚੁੱਕੀ ਹੈ। ਇਸ ਕਮਰੇ ਕੀ ਜੋ ਮੁੱਖ ਸੂਰਤ ਹਾਲ ਚੈੱਕ ਕਰਦੇ ਹੈ, ਅਗਰ ਇਸ ਚੀਜ਼ ਦੀ ਕੋਈ ਲਾਈਟ ਵਗੈਰਾ ਲੱਗਣ ਵਾਲੀ ਹੋਈ ਤਾਂ ਉਹ ਵੀ ਹਮ ਲਗਾ ਲੈਂਦੇ ਹਾਂ। ਔਰ ਇਸ ਕੀ ਜੋ ਇੱਕ ਲਾਈਟ ਚੱਲ ਰਹੀ ਹੈ ਇਹ ਵਾਲੀ ਖਰਾਬ ਹੈ, ਤੋ ਇਸਕੋ ਵੀ ਅਭੀ ਰਿਪੇਅਰ ਵਗੈਰਾ ਕਰਵਾ ਲੈਂਦੇ ਹੈ ਕਿ ਵਾਰੰਟੀ ਜੋ ਹੈ ਉਹ ਤਾਂ ਖਤਮ ਹੋ ਚੁੱਕੀ ਹੈ, ਕਿਉਂਕਿ ਇੱਕ ਸਾਲ ਇਸਕੀ ਵਾਰੰਟੀ ਹੋਤੀ ਹੈ ਔਰ ਅਬ ਲਾਈਟ ਜੋ ਹੈ ਮਤਲਬ ਹਮਕੋ ਨਹੀਂ ਲਗਵਾਨੀ ਪੜੇਗੀ। ਤੋ ਇਸੀ ਤਰ੍ਹਾਂ ਮੈਂ ਸਾਰੇ ਚੈੱਕ ਕਰ ਲੈਤਾ ਹੂੰ, ਚੈੱਕ ਕਰਕੇ ਫਿਰ ਇਨਸ਼ਾਅੱਲਾ ਇਸਕੋ ਚੇਂਜ ਕਰਵਾ ਲੈਂਗੇ। ਔਰ ਆਜ ਹਮਾਰੀ ਪਾਰਟੀ ਹੈ ਜੀ, ਛੋਟੀ ਸੀ, ਕਾਫੀ ਦਿਨੋਂ ਸੇ ਪੈਂਡਿੰਗ ਥੀ। ਆਪ ਵੀ ਸੋਚਤਾ ਹੂੰ ਕਿ ਜਬ ਵੀ ਵੀਡੀਓ ਬਣਤੀ ਹੈ ਪਾਰਟੀ ਕੀ ਬਣਤੀ ਹੈ, ਤੋ ਜਬ ਜਬ ਦੋਸਤੋਂ ਕੀ ਗੈਦਰਿੰਗ ਹੋਤੀ ਹੈ ਤੋ ਤਬ ਵੀਡੀਓ ਹਮਨੇ ਸ਼ੂਟ ਕਰਨੀ ਹੋਤੀ ਹੈ। ਤੋ ਅਭੀ ਜੋ ਹੈ ਸਮਾਨ ਵਗੈਰਾ ਲੈ ਕੇ ਆਤੇ ਹੈ, ਪਾਰਟੀ ਕਿਸ ਚੀਜ਼ ਕੀ ਹੈ, ਕਿਆ ਕਿਆ ਹਮ ਲਾ ਰਹੇ ਹੈ, ਤੋ ਵੋ ਇਨਸ਼ਾਅੱਲਾ ਆਪਕੋ ਜਬ ਪਾਰਟੀ ਸ਼ੁਰੂ ਹੋਗੀ ਤੋ ਸਾਰਾ ਕੁਛ ਆਪਕੋ ਪਤਾ ਚੱਲ ਜਾਏਗਾ। ਫਿਲਹਾਲ ਮੈਂ ਇੱਧਰ ਸੇ ਹੋਤਾ ਹੂੰ ਰੁਖਸਤ ਔਰ ਰਾਸ਼ਦ ਭਾਈ ਕੋ ਭੇਜਦੇ ਹਾਂ ਕਿ ਵੋ ਸਾਰਾ ਜੋ ਸਮਾਨ ਹੈ ਵੋ ਲੈ ਕੇ ਆਏ, ਕਿਉਂਕਿ ਖਾਣਾ ਪਕਾਉਣਾ ਕਿ ਜੋ ਬੰਦੋਬਸਤ ਹੈ ਵੋ ਉਹਨਾਂ ਨੇ ਹੀ ਕਰਨਾ ਹੈ। ਤੋ ਨਿਕਲਦੇ ਹਾਂ ਅਸੀਂ ਘਰ ਕੇ ਲਈਏ। ਇਹ ਬ੍ਰੇਕਰ ਬੰਦ ਕਰ ਦਿੱਤੇ ਹੈ ਤਾਂ ਕਿ ਲਾਈਟ ਕਮ ਜ਼ਿਆਦਾ ਹੋ, ਤੋ ਇਹ ਕਿ ਦੂਸਰੀ ਜੋ ਲਾਈਟ ਹੋਤੀ ਹੈ ਵੋ ਖਰਾਬ ਨਹੀਂ ਹੋਤੀ, ਜੋ ਚੀਜ਼ ਚੱਲ ਰਹੀ ਹੋਤੀ ਹੈ ਨਾ ਵੋ ਜਲਦੀ ਨਹੀਂ ਹੈ, ਤੋ ਇਸ ਲਈ ਬ੍ਰੇਕਰ ਜੋ ਆਪਾਂ ਬੰਦ ਕਰ ਲਿਆ ਜਾਏ ਤਾਂ ਵੋ ਸਭ ਸੇ ਬਿਹਤਰ। ਪਹੁੰਚੇ ਜੀ ਅਭੀ ਦੁਕਾਨ ਪੇ ਔਰ ਦੁਕਾਨ ਪੇ ਡਿਊਟੀ ਦੇਤੇ ਹੈ ਰਾਸ਼ਦ ਸਾਹਿਬ ਕੋ, ਜਾਤੇ ਜਾਏ ਰਾਸ਼ਦ ਸਾਹਿਬ ਸਮਾਨ ਸਮੂਹ ਲੈ ਆਏ ਸਾਰਾ, ਜੋ ਖਾਣੇ ਪਕਾਉਣ ਦਾ ਬੰਦੋਬਸਤ ਕਰਨਾ। ਸਾਹਮਣੇ ਹੀਟਰ ਲਗਾ, ਮੈਂ ਬੈਠਦਾ ਹੂੰ ਹੀਟਰ ਪੇ ਔਰ ਫਿਰ ਇਨਸ਼ਾਅੱਲਾ ਸ਼ਾਮ ਕੋ ਜੋ ਹੈ ਸਾਰੀ ਪਾਰਟੀ ਮੁਕੰਮਲ ਕਰਕੇ ਫਿਰ ਦੇਖਦੇ ਹਾਂ ਕਿ ਕੀ ਕਰਨਾ ਹੈ। 2 hours later ਸਲਾਦ ਬਣ ਚੁੱਕੀ ਹੈ, ਬਿਲਕੁਲ ਸਲਾਦ ਰੈਡੀ ਹੋ ਚੁੱਕੀ ਹੈ, ਚੈੱਕ ਕਰ ਲੈਤੇ ਹੈਂ ਥੋੜੀ ਸੀ। ਸਮਾਨ ਸਾਰਾ ਆ ਚੁੱਕਾ ਹੈ, ਸਮਾਨ ਉਸਕੇ ਬਾਅਦ ਅਭੀ ਕੁਕਿੰਗ ਜੋ ਹੈ ਵੋ ਸ਼ੁਰੂ ਹੋ ਚੁੱਕੀ ਹੈ। ਤੋ ਮਜ਼ੀਦ ਇਹ ਹੈ ਕਿ ਅੱਜ ਜੁਮਾ ਵੀ ਆਪਕੋ ਪਤਾ ਹੈ ਕਿ ਜੁਮੇ ਕੋ ਹਮਾਰੀ ਮਸਜਿਦ ਮੇਂ ਦਰਸ ਕੁਰਾਨ ਹੋਤਾ ਹੈ, ਤੋ ਅਭੀ ਦਰਸ ਕੁਰਾਨ ਵੀ ਰਿਕਾਰਡ ਕਰਤੇ ਹੈ ਉਸਕਾ ਸਾਰਾ ਪ੍ਰੋਗਰਾਮ ਔਰ ਜੋ ਹੈ ਸਾਥ ਨਮਾਜ਼ ਵੀ ਅਦਾ ਕਰਤੇ ਹੈ ਇਨਸ਼ਾਅੱਲਾ। ਔਰ ਜੋ ਹਮਾਰਾ ਖਾਣੇ ਪੀਣੇ ਕਾ ਪ੍ਰੋਗਰਾਮ ਹੋਗਾ, ਪਾਰਟੀ ਕਾ ਪ੍ਰੋਗਰਾਮ ਹੋਗਾ, ਵੋ ਇਨਸ਼ਾਅੱਲਾ ਜੋ ਹੈ ਇਸ਼ਾ ਕੇ ਬਾਅਦ ਹੋਗਾ। ਇਸ਼ਾ ਕੀ ਨਮਾਜ਼ ਪੜ੍ਹ ਕੇ ਫਿਰ ਇਨਸ਼ਾਅੱਲਾ ਹਮ ਖਾਣਾ ਛਾਣਾ ਖਾਏਗੇ ਔਰ ਸਾਰੇ ਦੋਸਤ ਜੋ ਹੈ ਮਿਲ ਕੇ ਬੈਠੇਗੇ, ਇਕੱਠੇ ਇੰਜੋਏ ਕਰੇਗੇ। ਫਿਲਹਾਲ ਮੈਂ ਆਪਣਾ ਜੋ ਟ੍ਰਾਈਪੋਡ ਹੈ ਵੋ ਨਿਕਾਲ ਲਈ ਹੈ, ਕਿਉਂਕਿ ਇਸ ਪੇ ਲਗਾ ਕੇ ਸਾਰੀ ਵੀਡੀਓ ਜੋ ਹੈ ਵੋ ਰਿਕਾਰਡ ਹੋਤੀ ਹੈ, ਬਲਕਿ ਕੱਲ ਇਹ ਟੂਟ ਗਿਆ ਥਾ, ਟੂਟ ਗਿਆ ਥਾ, ਲੇਕਿਨ ਮੈਨੇ ਜੋ ਹੈ ਨਾ ਇਹ ਦੇਖੇ ਇਹ ਜਿਗਾੜ ਲਗਾਇਆ ਸਾਰਾ, ਇਹ ਤਾਂ ਸੇ ਟੂਟ ਗਿਆ ਥਾ ਪਿਛਲੇ ਜੁਮੇ ਮੈਂ ਜਬ ਦਰਸੇ ਕੁਰਾਨ ਰਿਕਾਰਡ ਕਰਕੇ ਆਇਆ ਥਾ, ਤੋ ਇਹ ਕਹੀਂ ਲੱਗ ਗਿਆ ਥਾ, ਲੱਗਣ ਕੀ ਵਜ੍ਹਾ ਸੇ ਟੂਟ ਗਿਆ ਥਾ। ਤੋ ਜਿਗਾੜ ਲਗਾ ਕੇ ਮੈਨੇ ਇੱਕ ਦਫਾ ਜੋ ਹੈ ਨਾ ਇਸਕੋ ਓਕੇ ਕਰ ਦਿਆ, ਤੋ ਇਹ ਹੈ ਕਿ ਅਬ ਹਮਾਰੀ ਕਾਮ ਜੋ ਹੈ ਨਾ ਵੋ ਆ ਜਾਏਗਾ, ਇਸ ਵੀਡੀਓ ਜੋ ਹੈ ਵੋ ਰਿਕਾਰਡ ਹੋ ਜਾਏਗੀ। ਫਿਲਹਾਲ ਅਜ਼ਾਨ ਹੋਣੇ ਲੱਗੀ ਹੈ, ਅਜ਼ਾਨ ਹੋਤੀ ਹੈ ਤੋ ਸਾਥ ਹੀ ਨਮਾਜ਼ ਅਦਾ ਕਰਦੇ ਹੈ। ਮੁਝੇ ਬੜੇ ਨੁਕਸਾਨ ਪਹੁੰਚ ਜਾਏ, ਆਪਕੋ ਨੁਕਸਾਨ ਨਾ ਪਹੁੰਚੇ। ਤੋ ਫਿਰ ਜੋ ਹੈ ਹਜ਼ੂਰ ਨੇ ਇਨਕੀ ਜੋ ਹੈ ਵੋ ਰਾਨ ਤੇ ਸਰ ਰੱਖਾ ਔਰ ਹਜ਼ੂਰ ਜੋ ਹੈ ਵੋ ਆਰਾਮ ਫਰਮਾਨੇ ਲਗੇ ਜੀ। ਤੋ ਅਭੀ ਅਲਹਮਦੁਲਿਲਾ ਜੀ, ਦਰਸ਼ਨ ਕੁਰਾਨ ਹੋ ਚੁੱਕਾ ਹੈ ਔਰ ਅਭੀ ਘਰ ਪਹੁੰਚੇ ਔਰ ਖਾਣੇ ਪਕਾਉਣ ਕਾ ਸਿਸਟਮ ਜੋ ਹੈ ਵੋ ਸ਼ੁਰੂ ਹੋ ਚੁੱਕਾ ਹੈ।
तो खाने के लिए पकाने के लिए जो खिदमत ली है वो अबू जी के लिए खाना पकाना जो शुरू कर दिया है। आज सारा खाना है वो अबू पकाएंगे और कढ़ाई हमारी जो वो बिल्कुल तकरीबन थोड़ी देर तक जो है वो रेडी हो जाएगी और इशा की जो है वो अजान भी आ चुकी है और अहमद भी आ चुका है। तो अहमद फिर देखेगा सिर्फ क्योंकि ये खाएगा नहीं, नहीं ना खाना, खाना नहीं खाना, खाना नहीं खाना। तो अभी इशा की जो है वो अजान आ रही है, फिर अजान नमाज के बाद जो इंशाल्लाह खाने पीने का सिस्टम होगा, सब गैदरिंग होगी, फिर आपके साथ शेयर करेंगे सारे। हम आए जी तंदूर पे रोटियां लेने के लिए, रोटियां जो है वो लग रही हैं। तो यार यार भाई रिजल्ट पहले इन वाली वीडियो बन दिया रही ने बस के एम भी होना एंड हो गया के हां सदा ना बाकी बुलबुल बोले सदा ना बाग बहारा है। अच्छा वो चीज नहीं है, वो तो आईफोन एक्सएस 4 2 5 6 7 8 हां ये आज का आया ही नहीं, बस साडे को भी आया। सही गल है। तो मोबाइल जो थी दूसरा वो कर रहा है क्या, तो मैंने सोचा कि इस मोबाइल से जब वो क्लिप ले लिया जाए तो भी रोटियां लग जाती हैं, रोटियां लेके फिर जाना वो घर का रुख करते हैं। और लेके हम घर पहुंच चुके हैं तंदूर से, मैंने सारा सिस्टम भी लगा दिया है सामने, यहाँ बैठ के हम खाना छाना खाएंगे। और अभी जो है वो सालन गर्म हो रहा है, जैसे गर्म होता है दोस्तों को बुलाते हैं। और अहमद सलाद जो है ना सलाद पकड़ लो उधर अंदर, सलाद जो है फ्रिज में रखी थी उसको भी रखते हैं और अभी खाना छाना शुरू करते हैं। सालन गर्म हो रहा है क्योंकि काफ़ी देर से सालन तो पक चुका था, लेकिन हम रोटियाँ लेने चले गए थे और वैसे सैर सपाटा करने चले गए थे, तो अभी खाना रखते हैं और शुरू करते हैं। हाँ चल वो अंदर रख दे, सालन अभी गर्म हो रहा है। और ये देखिए हाय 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 माशाल्लाह जबरदस्त, खाना हमने शुरू कर दिया जी। और राशिद साहब आज खाना जो सर्व कर रहे हैं सारा साकी आज की जो है ना महफिल के साथ की जो है ना वो राशिद साहब को बनाया हमने। वाह क्या बात है, मियां साहब भूख तो नहीं लगी? भूख लगी थे सलाद जुड़े हैं पहले क्योंकि मलिक साहब मलिक साहब कह रहे नहीं लगी नहीं यार वरी कहना मेरी साहब ने बाहर आख्या मैं जो तुम मेनू आख्या ना 9 बजे पार्टी है शाम नू मैं कसम रोटी नहीं जे खादी, मलिक साहब ने आख्या नहीं खादी भुख कहता इन शदीद लगी हुई है जल्दी करो यार 6 बजे 8 बजे कर जुर्माना हों बजाय थोड़ा थोड़ा। चलो जी अभी फिर खाना शाना प्लेटों में डाल लिया, अभी खा के फिर टेस्ट चेक करके फिर बता दें कि कैसा बना है। साथ कोक भी आ चुकी है, रोटियां और तंदूर वाली ये आ चुकी है, अहमद भी आ साथ ही है। अहमद अतैक कितने नाल बैठा है अतैक अतैक भाई चलो जी हाँ कहना अतैक भाई हाँ खाना शाना खा के हम फ्री हो चुके हैं। खाना माशाल्लाह कमाल का था, मुझे तो ठीक लगा, बाकी रिव्यू देते हैं। हाँ जी छोरी साहब खाना कमाल का ए1 बना जबरदस्त जबरदस्त। मलिक साहब मैं ना बम निकल गई जनाब, मेंबर ने बम करा दी जनाब हाँ जी मियां साहब बड़े मियां साहब जबरदस्त ए वाले रजिया नहीं ते काम चेक कर ल मियां साहब की बन गया है, ये हमारा चेयरमैन है ये हमारे मुबारक हो चेयरमैन ग्रैंडर आपने ली थी उसकी पार्टी इसने जी बिल्कुल जी। ये अगर पार्टी जो थी ये मियां साहब ने ग्राइंडर ली थी तो ये ग्राइंडर की ग्राइंडर की खुशी में पार्टी थी, तो नेक्स्ट पार्टी है उसके लिए हम बुकिंग कर रहे हैं। तो मियां साहब हमारे जो है वो KNN न्यूज के जो मियां साहब वो नुमाइंदे बन गए हमारे शांगा बांगा से, तो मियां साहब को मुबारक देते हैं। मियां साहब मुबारक हो आपको, मुबारक हो मियां साहब आपको बहुत बहुत मुबारक हो सारे मुबारक दो अभी मियां साहब बहुत बहुत मुबारक हो आपको जी, आप नुमाइंदे बन गए हमारे मियां साहब से रास्ता कर सकते हैं। सरकारी गैर सरकारी जो उधारे हैं सारे नोट फरमा ले, मियां साहब नुमाइंदे बन चुके हैं। तो मियां साहब नेक्स्ट पार्टी नुमाइंदे की आप कब खिला रहे हैं? तो पार्टी जो वो मियां साहब की तरफ से होगी, अब काम करते हैं मियां साहब का ताकि जो हमारी पार्टी की जो एडवांस जो बुकिंग है वो हो जाए। तो अभी चाय का प्रोग्राम है, चाय शाय पीते हैं, तो इस वीडियो को इधर एंड करते हैं। उम्मीद करते हैं कि वीडियो आपको अच्छी लगी होगी, वीडियो अच्छी लगी हो तो लाइक करें, कमेंट करें, दोस्तों से लाजमी शेयर करें। थैंक्स फॉर वॉचिंग, अल्लाह हाफिज़।
ਅੱਜ ਦੇ ਕੰਮ ਚੈੱਕ ਕਰ ਲਓ, ਇਹ ਹਾਲੇ ਨਹੀਂ ਰਜਿਆ। ਉਹ ਸਲਾਦ ਥੋੜੀ ਜਿਹੀ ਹੈਗੀ, ਉਹ ਵੀ ਲੈ ਲਾ, ਖਾ ਲੈ, ਖਾਣਾ ਪੜੇ ਜਾਣਾ, ਖਾ ਵੀ ਜਾਣਾ। ਹਾਂ ਠੀਕ ਹੈ।